वाहेगुरु जी का खालसा वाहेगुरु जी की फतेह। अज जिहड़ी किसान आगुआं दी मीटिंग जिहड़ी होई है सरकार दे नाल, तुसीं तकरीबन सारिआं ने सुन लिया होना है मीडिया दे उत्ते चैनलां दे उत्ते कि कुछ गल्लां जिहड़ीआं किसान आगुआं नाल होईआं मेरीआं, उहदे संबंध च आपां गल करनी है। इक तां इही है कि सरकार कोई ठीक आगुआ ने कहा कि सरकार का जो रुख है वह काफ़ी हाँ पक्षी है, तो चंगी सारू गल्लां होईयां ने, चार तरीक दुआरी रखी गई है, पर सरकार हले लमका रही है। मसला यह लगता कि जिहड़ी भी गल हुई है वह यही हुई है कि एक तो जो बिजली वाला है, एक जो पराली वाला, उस मसलों से सरकार हले आई है। असल जिहड़े खेती वाले तिने कानून ने उन्हां ते सरकार हले आउंदी नज़र नहीं आउंदी। तो यह गल आपां मीटिंग तो पहला कल भी परसों भी आपां कही सी कि सानूं कोई बहुता भरोसा नहीं हैगा इस मीटिंग दे उत्तों, ते सरकार हले साडा होर जिहड़ा उह सबर परख रही है, होर साडा हले उह देखणा चाहुंदे ने कि किन्ना चिरे लोक टिकदे ने, खड़दे ने, जां किन्ना क इस अंदोलन नूं इह लम्मा लिजा सकदे आ वधिया तरीके नाल संभाल के, जिवें अंदोलन, क्योंकि अंदोलन नूं हुण सांभण दी वी लोड़ है। अंदोलन बण बहुत वड्डा गया, हुण जिन्ना वधिया तरीके नाल सांभिया जा सकदा उस तरीके नाल ही आपां जित्त जिहड़ी 1936 आपां प्राप्त करांगे। इक तां इही गल है कि सरकार हले नहीं उस गल ते आ रही। कई चैनलां दे उत्ते इह दिखाया गया कि सरकार ने दो कानून आ जिहड़े जी उह रद्द करन नूं राजी हो गई है जी, सरकार अद्धी जित्त जिहड़ी हो गई है जी किसानां दी। सो कोई अद्धी जित्त वाली गल नहीं इहदे च हैगी हले, उह तुहानूं मैं दस्सी तां पराली वाली गल जिहड़ी, ते जिहड़ा आर्डीनेंस बिजली वाला हैगा हले, ते उहदे ते उहनां ने गल्लबात कीती है। उह पहलां उहदे अमित शाह वाली गल दे विच वी आई सी जिहदे अमित शाह नाल मीटिंग होई है। सो इक तां इह सीगा, एक सीगा जिहड़ा कल नूं 4 तरीक नूं अपना जिहड़ा हके MP वजदा रसोई ढाबे कोल आपां इकट्ठे होणा सी 10 बजे, ते उत्थों इक मार्च जिहड़ा चलना सीगा उह अगे 4 तरीक तक टाल दित्ता गया। उहनूं 4 तरीक तों अगे उह देख रहे आ वी कदों रखिआ जाणा। इस तों इलावा एक जिहड़ी गल आ अज मैनूं होर आई ध्यान च कि जिहड़ा जियो दे सिम आ उहनूं बदलाउण दी, जो बदलाने तुम किसी एयरटेल या किसी होर आइडिया वोडाफोन च, तो वह कहें उन्होंने जो सुनेहा जहाँ भेजते होंगे उही बंद करता। तो यार जे जे आप लगता कि वह इस तरह चलाकियां कर लग गए और सुनेहा नहीं भेज रहे हो जा जान बुझ के उन्होंने बंद करता वो काम, तो बदल दो यार सिम सिड़ दो नवा ले लो यार, किड्डी गल है। नंबर आप उंगली तो बदलाते रहने जे आप जे आपां नूं लगदा ही है कि आपां इह हुण अपने नाल चलाकियां करन ते आ गए वी इह तां हुण इन्हां ने अंदरों कोई गड़बड़ करती आ, तां तुसीं बदल दिओ सिम जां तोड़ के सिट दिओ नवां ले लो किसी होर कंपनी दा लैणा जिहड़ी दा वी, तां फिर आपां ऐं वी कर सकदे हां। तां इह दो गल्लां सीगियां, होर इह तों इलावा कोई गल्लबात सुनेहा सुनूहां कोई आया गल्लबात दा? ना होर तां कोई नहीं आई ਆਈ ਜਾਂਦੇ ਨੇ ਉਹ ਵੀ ਤਾਂ ਨਹੀਂ ਆਈ ਕੁਛ ਨਹੀਂ ਕੋਈ ਆਈ ਹੋਵੇ ਕੋਈ ਉਸ ਤਰ੍ਹਾਂ ਦੀ ਬਾਕੀ ਦਾ ਜਿਹੜਾ ਪੈਨ ਲਾਵਾਂ ਤੇ ਉਹ ਤੇ ਦੋ ਸ਼ਬਦ ਹੋਰ ਬੋਲ ਜਿਹੜਾ ਚੱਲ ਰਹੀ ਸੀ ਤਮਾਮ ਲੋਕਾਂ ਦੇ ਜੋ ਗੱਲ ਚੱਲ ਰਹੀ ਹੈ ਬਸ ਅੱਜ ਦਾ ਇਹੀ ਸੀਗਾ ਵੀ ਆਪਾਂ ਨੂੰ ਇੱਕ ਤਾਂ ਇਹ ਇਸ ਗੱਲ ਦੇ ਪਿੱਛੋਂ ਆਪਾਂ ਨੂੰ ਕੋਈ ਨਿਰਾਸ਼ ਹੋਣ ਦੀ ਲੋੜ ਨਹੀਂ ਹੈਗੀ ਇਸ ਗੱਲ ਦੇ ਉੱਤੇ ਵੀ ਹਾਂ ਯਾਰ ਅੱਜ ਫੇਰ ਮੀਟਿੰਗ ਦੇ ਸੱਤਾ ਰਹੀ ਕੀ ਨਿਕਲਿਆ ਮੀਟਿੰਗ ਦੇ ਵਿੱਚੋਂ ਤੇ ਬਾਈ ਰਵੀ ਸਿੰਘ ਬਾਰੇ ਕਹਿੰਦੇ ਕੋਈ ਗੱਲਬਾਤ ਰਵੀ ਸਿੰਘ ਬਾਰੇ ਆਪਾਂ ਕੱਲ੍ਹ ਹੀ ਬੋਲਤਾ ਸੀ ਠੀਕ ਉਹ ਇਹ ਕਈ ਵਾਰੀ ਆਪਾਂ ਨੂੰ ਇਹ ਗੱਲ ਚੱਲੀ ਜਾਂਦੀ ਸਰਕਾਰ ਬਾਰ ਬਾਰ ਮੀਟਿੰਗਾਂ ਕਰਕੇ ਬੇਸਿੱਟਾ ਰਹੀ ਜਾਂਦੀਆਂ ਨੇ ਮੀਟਿੰਗ ਕੋਈ ਗੱਲ ਨਹੀਂ ਯਾਰ ਬੇਸਿੱਟਾ ਇਹ ਮੀਟਿੰਗਾਂ ਰਹਿਣੀਆਂ ਹੀ ਹੁੰਦੀਆਂ ਨੇ ਇਹ ਸਰਕਾਰ ਦੇਖ ਰਹੀ ਆ ਤੁਹਾਨੂੰ ਤੁਹਾਡਾ ਦੇਖ ਰਹੀ ਹੈ ਕਿੰਨਾ ਕੁ ਤੁਸੀਂ ਭੱਜ ਸਕਦੇ ਹੋ ਕਿੰਨਾ ਕੁ ਤੁਸੀਂ ਇਹ ਦੌੜ ਲਗਾ ਲਾ ਸਕਦੇ ਹੋ ਤੁਸੀਂ ਕਿੰਨਾ ਕੁ ਤੁਹਾਡੇ 'ਚ ਦਮ ਹੈਗਾ
ਕਿੰਨਾ ਕੁ ਲੰਬਾ ਚੱਲ ਸਕਦੇ ਹਾਂ, ਸਰਕਾਰ ਪਰਖ ਰਹੀ ਹੈ ਅਤੇ ਆਪਾਂ ਉਹਦਾ ਕੋਈ ਗੱਲ ਨਹੀਂ, ਆਪਾਂ ਉਸ ਇਮਤਿਹਾਨ ਦੇ ਵਿੱਚੋਂ ਪਾਸ ਹੋਣਾ ਕਿ ਆਪਾਂ ਲਗਾਤਾਰ ਜਿਹੜੀ ਗਿਣਤੀ ਆ ਉਹ ਵਧੀਆ ਗੱਲ ਹੈ, ਅੱਗੇ ਨਾਲੋਂ ਵੱਧਦੀ ਜਾ ਰਹੀ ਆ। ਅੱਜ ਅਸੀਂ ਰਾਜਸਥਾਨ ਵਾਲੇ ਪਾਸਿਓਂ ਵੀ ਆਏ ਹਾਂ, ਉੱਧਰ ਹੋ ਕੇ ਸ਼ਾਹਜਹਾਂ ਵਾਲੇ ਜਿਹੜਾ ਹੈਗਾ ਹੱਦ ਪੈਂਦੀ ਉਹ ਤੋਂ ਆਏ ਹਾਂ, ਤਾਂ ਉੱਧਰ ਵੀ ਬਹੁਤ ਵੱਡਾ ਇਕੱਠ ਜਿਹੜਾ ਕਾਫਲਾ ਲੋਕਾਂ ਦਾ, ਹੋਰ ਅੱਜ ਨਵੇਂ ਸਿਰੋਂ ਆਏ ਨੇ ਲੋਕ, ਤਾਂ ਚਾਰ ਸਪੇਰੇ ਜਿਹੜਾ ਕਾਫਲਾ ਉਹ ਵੱਧ ਰਿਹਾ ਦਿਨੋਂ ਦਿਨ, ਜਿਹੜਾ ਸੰਘਰਸ਼ ਆ ਉਹ ਅੱਗੇ ਨਾਲੋਂ ਵੱਧਦਾ ਜਾਂਦਾ। ਤਾਂ ਬਾਕੀ ਤੁਸੀਂ ਇੱਕ ਜ਼ਰੂਰ ਹੋਰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੇ ਕੋਈ ਸੱਜਣਾ ਜਿਹੜਾ ਕੋਈ ਸੇਵਾ ਕਰਨੀ ਚਾਹੁੰਦਾ ਇੱਥੇ ਇੱਧਰ ਸਿੰਘੂ ਵਾਲੇ ਪਾਸੇ ਜਾਂ ਉੱਧਰ ਕੁੰਡਲੀ ਆਪਣੇ ਟਿੱਕਰੀ ਵਾਲੇ ਪਾਸੇ, ਤਾਂ ਇੱਥੇ ਨਾ ਇੱਕ ਜਿਹੜੀ ਬਣੀਆਂ ਬਣਾਈਆਂ ਹੁੰਦੀਆਂ ਆਹ ਸਵੇਰੇ ਦਾ ਆਪਣੇ ਜਿਹੜੇ ਲੋਕ ਨੇ ਉਹ ਕਿਤੇ ਜੰਗਲ ਪਾਣੀ ਜਾਂਦੇ ਆ, ਤਾਂ ਉਹ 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 ਬੜਾ ਮੁਸ਼ਕਲ ਆਉਂਦੀ ਆ ਉਹਨਾਂ ਨੂੰ, ਜਿਹੜੀਆਂ ਬਣੀਆਂ ਬਣਾਈਆਂ ਹੁੰਦੀਆਂ ਨੇ ਇੱਕ ਲੈਟਰੀਨ ਜਿਹੀਆਂ ਹੁੰਦੀਆਂ ਜਿਹੜੀਆਂ, ਉਹ ਜੇ ਕੋਈ ਸੱਜਣ ਸੇਵਾ ਕਰ ਸਕਦਾ ਤਾਂ ਉਹ ਜ਼ਰੂਰ ਇੱਥੇ, ਉਹਦੀ ਘਾਟ ਬਹੁਤ ਮਹਿਸੂਸ ਹੋ ਰਹੀ ਆ। ਕਈ ਜਦੋਂ ਲੋਕਾਂ ਨੂੰ ਪੁੱਛੀਦਾ ਕਿ ਯਾਰ ਬਾਈ ਕਿਹੜੀ ਗੱਲ ਦੀ ਤਕਲੀਫ ਆ, ਉਹ ਕਹਿੰਦੇ ਬਾਈ ਹੋਰ ਸਾਰੀਆਂ ਗੱਲਾਂ ਠੀਕ ਠਾਕ ਨੇ ਯਾਰ, ਇੱਕ ਗੱਲ ਦੀ ਜ਼ਰੂਰ ਇਸ ਗੱਲ ਦੀ ਸਮੱਸਿਆ ਆ ਰਹੀ ਹੈ। ਤਾਂ ਉਹ ਮੇਰਾ ਭਰਾ ਜੇ ਕੋਈ ਸੱਜਣ ਕਰ ਸਕਦਾ, ਦੋਨੇ ਤਿੰਨੇ ਪਾਸੇ ਇਹਦੀ ਸਮੱਸਿਆ ਹੈਗੀ ਹੈ, ਜਿੰਨੇ ਵੀ ਬਾਰਡਰਾਂ ਦੇ ਉੱਤੇ ਬੰਦੇ ਬੈਠੇ ਨੇ, ਤਾਂ ਉਹ ਜੇ ਕੋਈ ਲਵਾ ਸਕਦਾ ਤਾਂ ਉਹ ਜ਼ਰੂਰ ਲਵਾ। ਇੱਕ ਵਾਰੀ ਉਹ ਕਹਿੰਦੇ ਵੀ ਸਟੇਜ ਦੀ ਆਵਾਜ਼ ਪਿੱਛੇ ਲੋਕਾਂ ਤੱਕ ਆਵੇ, ਚਾਹੇ ਨੁੱਕੜ ਮੀਟ ਗਾਉਣ ਜਾਂ ਕੋਈ ਹੋਰ ਹੱਲ ਹੋਵੇ। ਹਾਂ ਸਟੇਜ ਦੀ ਆਵਾਜ਼ ਉਹ ਖੈਰ ਆਪਾਂ ਰਸੋਈ ਢਾਬੇ ਕੋਲ ਬੈਠਦੇ ਵੀ ਹੁੰਦੇ ਹਾਂ, ਦੋ ਘੰਟੇ ਉੱਥੇ ਆਪਣਾ ਤੰਬੂ ਲਾਇਆ ਹੋਇਆ ਉੱਥੇ ਬਹਿੰਦੇ ਹੁੰਦੇ ਹਾਂ, ਅਤੇ ਉਹ ਆਪਾਂ ਗੱਲਬਾਤ ਉੱਥੇ ਵੀ ਤੁਸੀਂ ਆ ਸਕਦੇ ਆਪਾਂ ਕਰ ਲਿਆ ਕਰਾਂਗੇ। ਬਾਕੀ ਉਹ ਜਥੇਬੰਦੀਆਂ ਨੂੰ ਵੀ ਕਿਹਾ ਕਿ ਮਗਰ ਤੱਕ ਜਿਹੜਾ ਸਪੀਕਰ ਲਵਾਏ ਜਾਣ ਜਾਂ ਸਕਰੀਨਾਂ ਲਵਾਈਆਂ ਜਾਣ, ਤਾਂ ਕਿ ਜਿਹੜੀ ਸਾਰੀ ਗੱਲਬਾਤ ਆ ਸਟੇਜ ਦੀ ਜਿਹੜੀ ਕਾਰਵਾਈ ਹੈ ਉਹ ਅਖੀਰ ਤੱਕ ਜਿਹੜਾ ਪਹੁੰਚ ਸਕੇ। ਬਸ ਠੀਕ ਹੈ ਫਿਰ, ਇਹ ਹੁਣ ਡਟੇ ਰਹੋ ਮੇਰਾ ਵੀਰ, ਇਹੀ ਸਾਨੂੰ ਕਹਿਣਾ ਸੀਗਾ ਅਖੀਰ ਦੇ ਉੱਤੇ, ਇਹੀ ਆ ਕਿ ਮੋਰਚਾ ਚੜ੍ਹਦੀ ਕਲਾ 'ਚ ਜਾ ਰਿਹਾ। ਕਰਨਾਟਕਾ ਦੇ ਵਿਧਾਨ ਸਭਾ ਦੇਖੋ, ਪਰਸੋਂ ਕਰਨਾਟਕ ਦੀ ਵਿਧਾਨ ਸਭਾ ਜਿਹੜੀ ਹੈਗੀ ਆ ਉਹ ਘੇਰੀ ਹੈ, ਬਹੁਤ ਵੱਡੀ ਗੱਲ ਹੈ। ਕੱਲ੍ਹ ਬਿਹਾਰ ਦੇ ਵਿੱਚ ਵੱਡਾ ਜਿਹੜਾ ਲੋਕਾਂ ਨੇ ਮੁਜ਼ਾਹਰਾ ਕੀਤਾ ਹੈ, ਜਾਂ ਹੋਰ ਸੂਬਿਆਂ ਦੇ ਵਿੱਚ ਲੋਕ ਜਿਹੜੇ ਉੱਠ ਰਹੇ ਨੇ ਹੌਲੀ ਹੌਲੀ। ਅੱਜ ਅਸੀਂ ਰਾਜਸਥਾਨ ਵਾਲੇ ਪਾਸਿਓਂ ਆਏ ਹਾਂ, ਤਾਂ ਉੱਥੇ ਦੇਖੋ ਯੂਨੀਵਰਸਿਟੀ ਦੇ ਜਿਹੜੇ ਪ੍ਰੋਫੈਸਰ ਨੇ, ਲੈਕਚਰਾਰ ਨੇ, ਉਹ ਯੂਨੀਵਰਸਿਟੀ ਟੀਚਰ ਨੇ ਜਿਹੜੇ, ਉਹ ਉੱਥੇ ਉਹਨਾਂ ਨੇ ਆ ਕੇ ਸ਼ਮੂਲੀਅਤ ਕੀਤੀ ਹੈ। ਤਾਂ ਇਸ ਤਰ੍ਹਾਂ ਹਰ ਵਰਗ ਇਸ ਸੰਘਰਸ਼ ਦੇ ਵਿੱਚ ਕੁੱਦ ਪਿਆ, ਕੋਈ ਵੀ ਇਨਸਾਨ ਮੈਨੂੰ ਲੱਗਦਾ ਰਿਹਾ ਨਹੀਂ ਹੁਣ ਤੱਕ ਵੀ ਜਿਹੜਾ ਨਾ ਆਇਆ ਹੋਵੇ। ਤਾਂ ਇਸ ਕਰਕੇ ਅੰਦੋਲਨ ਦਿਨੋਂ ਦਿਨ ਜਿਹੜਾ ਵਿਸ਼ਾਲ ਹੁੰਦਾ ਤੁਰਿਆ ਜਾਂਦਾ, ਵੱਡਾ ਹੁੰਦਾ ਤੁਰਿਆ ਜਾਂਦਾ, ਘੇਰਾ ਵੱਧਦਾ ਤੁਰਿਆ ਜਾਂਦਾ। ਹਰ ਵਰਗ ਹਰ ਖੇਤਰ ਦੇ ਲੋਕ ਨੇ ਜਿਹੜੇ ਉਹ ਜੁੜ ਰਹੇ ਨੇ, ਅਤੇ ਇਹ ਸਿਰਦਰਦੀ ਹੈ ਜਿਹੜੀ ਆਉਣ ਵਾਲੇ ਸਮੇਂ ਸਰਕਾਰ ਲਈ ਬਣ ਰਹੀ ਹੈ। ਪਰ ਅਪੀਲ ਜਥੇਬੰਦੀਆਂ ਨੂੰ ਸਾਡੇ ਵੱਲੋਂ ਇੱਥੇ ਵੀ ਅਸੀਂ ਰੱਖ ਦਿੰਦੇ ਹਾਂ, ਸਟੇਟ 'ਤੇ ਵੀ ਰੱਖਦੇ ਹੁੰਦੇ ਹਾਂ, ਮਿਲ ਕੇ ਵੀ ਸੁਝਾਅ ਦਿੰਦੇ ਹੁੰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਨਵਾਂ ਜਿਹੜਾ ਪ੍ਰੋਗਰਾਮ ਹੈ ਕੋਈ ਨਵਾਂ ਦਿੱਤਾ ਜਾਵੇ, ਤਾਂ ਕਿ ਜਿਹੜਾ ਉਤਸ਼ਾਹ ਜਿਹਾ ਬਣਿਆ ਰਹਿੰਦਾ ਹੁਣ ਨਾਲ, ਹੌਂਸਲਾ ਜਿਹਾ ਬਣਿਆ ਰਹਿੰਦਾ, ਇਹ ਗਰਮਜੋਸ਼ੀ ਜਿਹੜੀ ਉਹ ਚੱਲਦੀ ਰਹਿੰਦੀ ਹੈ। ਸੱਚ ਬਾਈ, ਦੂਜਾ ਨਾਂ ਆ ਗਈ ਇਹ ਅੰਮ੍ਰਿਤਸਰ ਤੋਂ ਅਤੇ ਜਗਰਾਉਂ ਤੋਂ ਯਾਰ ਮੋਟਰਸਾਈਕਲ ਕੱਲ੍ਹ ਨੂੰ ਪੜਾਉਣਾ ਇੱਥੇ ਕਾਬਲਾ, ਉਹ ਮੈਨੂੰ ਮੋਦੀ ਕਰਨੇ ਵਾਲਾ ਨਾ ਪ੍ਰਿੰਸ ਮੁੰਡਾ, ਉਹਨੇ ਦੱਸਿਆ ਉਹ ਮਾੜਾ ਕਹਿਣਾ। ਨਹੀਂ ਠੀਕ ਆ, ਜਿਹੜੇ ਵੀ ਵੀਰ ਸਾਡੇ ਆ ਰਹੇ ਨੇ ਮੋਟਰਸਾਈਕਲਾਂ ਦੇ ਕਾਫਲੇ ਲੈ ਕੇ, ਗੱਡੀਆਂ ਦੇ ਕਾਫਲੇ ਲੈ ਕੇ, ਹਾਂ ਕੱਲ੍ਹ ਨੂੰ 31 ਆ ਨਾ, ਹਾਂ 31 ਕੱਲ੍ਹ ਨੂੰ 31 ਹਾਂ ਕੱਲ੍ਹ ਨੂੰ 31 ਨੂੰ ਮੋਟਰਸਾਈਕਲਾਂ ਦਾ ਕਾਫਲਾ ਜਿਹੜਾ ਆਉਣਾ। ਠੀਕ ਹੈ ਬਾਈ, ਸਾਰੇ ਆਪੋ ਆਪਣੇ ਜਿਹੜਾ ਜਿਵੇਂ ਵੀ ਤੁਸੀਂ ਆ ਸਕਦੇ ਹੋ, ਜਿਵੇਂ ਵੀ ਹਾਜ਼ਰੀ ਲਵਾ ਸਕਦੇ ਹੋ, ਲਵਾਉਣੀ ਚਾਹੀਦੀ ਹੈ, ਬਣਦਾ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।